6 ਇਹ ਸਾਰੇ ਉਸ I would say ਉਸ announcement ਦੇ ਕੀ points ਹੈਗੇ ਨੇ। ਓਕੇ ਜੀ ਸੋ ਦੇਖੋ ਜਿੱਥੇ ਇਕੋਨਮੀ ਵਾਸਤੇ ਇਮੀਗ੍ਰੇਸ਼ਨ ਬੜੀ ਇੰਪੋਰਟੈਂਟ ਆ ਕਿਉਂਕਿ ਕਹਿੰਦੇ ਆ ਕਿ ਜੀ। ਲੇਬਰ ਫੋਰਸ ਕੈਨੇਡੀਅਨ ਬੋਰਨ ਹੈਗੀ ਆ ਅੱਬਲ ਤੇ ਰਹੀ ਨਹੀਂ ਕਿਉਂਕਿ ਲੋਕੀ ਰਿਟਾਇਰ ਹੋਈ ਜਾਂਦੇ ਆ ਪਾਪੂਲੇਸ਼ਨ ਏਜ ਹੋ ਰਹੀ ਹੈ ਜੀ ਤੇ ਸੁਣਿਆ ਸੀ ਕਿ 2025 ਤੱਕ ਤੇ ਕਹਿੰਦੇ ਕਿ 2030 ਤੱਕ ਤੇ ਟੋਟਲ ਜ਼ੀਰੋ ਹੋ ਜਾਣੀ ਹੈ ਲੋਕਲ ਜਿਹੜੀ ਵਰਕਿੰਗ ਪਾਪੂਲੇਸ਼ਨ ਹੈਗੀ ਹੈ ਤੇ ਹੁਣ ਸਾਰਾ ਜਿਹੜਾ Right. ਕੰਮ ਸਾਂਭਣਾ ਉਹ ਬਾਹਰੋਂ ਹੀ ਲੋਕਾਂ ਨੇ ਆ ਕੇ ਸਾਂਭਣਾ। ਦੂਸਰੀ ਗੱਲ ਇਹ ਹੈ ਕਿ ਵੀ ਐਡੀ ਜਿਹੜੀ ਬੰਦੇ ਬੁਲਾ ਰਹੇ ਆ ਇਕੋਨਮੀ ਲਈ ਤਾਂ ਚੰਗੀ ਗੱਲ ਹੈ ਕਿ ਲੇਬਰ ਫੋਰਸ ਚਾਹੀਦੀ ਆ ਪਰ ਐਟ ਦ ਸੇਮ ਟਾਈਮ ਇਹ ਜਿਹੜੀ ਹਾਊਸਿੰਗ ਪ੍ਰੋਬਲਮ ਹੈਗੀ ਆ ਉਹਨੂੰ ਬਹੁਤ ਜ਼ਿਆਦਾ ਅੱਗੇ ਵਧਾ ਰਹੀ ਆ ਘਟ ਨਹੀਂ ਰਹੀ ਕਿਉਂਕਿ ਇੰਨੇ ਬੰਦੇ ਆਉਣਗੇ ਜੇ ਤੁਸੀਂ 3 ਬੰਦਿਆਂ ਦੇ ਫੈਮਿਲੀ ਸਾਈਜ਼ ਵੀ ਲੈ ਕੇ ਚੱਲੋ ਤਾਂ 5 ਲੱਖ ਨੂੰ ਤੁਸੀਂ ਡਿਵਾਈਡ ਕਰੋ 3 ਦੇ ਉੱਤੇ ਮੇਰੇ ਖਿਆਲ 1,70,000 ਤੇ ਮਕਾਨ ਸਾਨੂੰ ਚਾਹੀਦੇ ਹਰ ਸਾਲ। ਜੀ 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 1,70,000 ਮਕਾਨ ਜਿਹੜੇ ਆ ਹੁਣ ਉਹਨਾਂ ਚੋਂ ਜਿਹੜੀ ਮੇਜਰ ਪਾਪੂਲੇਸ਼ਨ ਸੈਟਲ ਹੁੰਦੀ ਹੈ ਉਹ ਜਾਂ ਵੈਂਕੂਵਰ ਜਾਂਦੀ ਹੈ ਜਾਂ ਕੈਨੇਡਾ ਓਨਟਾਰੀਓ ਚ ਆਉਂਦੀ ਹੈ ਖਾਸ ਕਰਕੇ ਟੋਰਾਂਟੋ ਵਾਲੇ ਇਲਾਕਿਆਂ ਦੇ ਵਿੱਚ। ਇੱਥੇ ਮੇਰਾ ਖਿਆਲ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਕਿ 40% 30% ਕਿੰਨੀ ਕੁ ਆਉਂਦੀ ਹੈ ਇੱਥੇ ਬਟ ਦੈਟਸ ਅ ਲੋਟ ਆਫ ਪੀਪਲ ਕਮਿੰਗ ਇਨ ਐਂਡ ਉਹਨਾਂ ਕੋਲ ਮੀਨਸ ਹੀ ਨਹੀਂ ਹੈਗਾ ਫਿਊਚਰ ਦੇ ਵਿੱਚ ਕਿੱਥੇ ਰੱਖਣਗੇ ਕਿੱਥੇ ਨਹੀਂ ਰੱਖਣਗੇ। ਦਿਸ ਇਜ਼ ਮਾਈ ਪਰਸਪੈਕਟਿਵ ਸ਼ਾਇਦ ਤੁਹਾਡੇ ਨਾਲ ਇਹ ਰਿਲੇਟਡ ਨਹੀਂ ਗਾ ਤੇ ਤੁਸੀਂ ਸ਼ਾਇਦ ਇਹਦੇ ਬਾਰੇ ਕੋਈ ਜਾਣਕਾਰੀ ਵੀ ਨਾ ਦੇ ਸਕੋ ਪਰ ਦਿਸ ਇਜ਼ ਵੇਅਰ ਵੀ ਆਰ ਆਲ ਗੈਟਿੰਗ ਸਟਕ ਇਨ ਲੌਂਗ ਟਰਮ। ਜ਼ਰੂਰਤ ਹੈਗੀ ਆ ਪਰ ਦੂਸਰੇ ਪਾਸੇ ਰੱਖਣਾ ਕਿੱਥੇ ਹੈ। ਜੀ ਨਹੀਂ ਡੈਫੀਨੇਟਲੀ ਮਿਸਟਰ ਪੌਲ ਚੀਮਾ ਜਿੱਥੇ ਇਹ ਅਨਾਉਂਸਮੈਂਟਸ ਆ ਰਹੀਆਂ ਨੇ ਉੱਥੇ ਕਿਤੇ ਨਾ ਕਿਤੇ ਆਈ ਥਿੰਕ ਦੇ ਵਿਲ ਬੀ ਫੋਕਸਿੰਗ ਮੋਰ ਔਨ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ ਐਜ਼ ਵੈਲ। ਸੋ ਜੇ ਓਨਟਾਰੀਓ ਦੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀ ਗੱਲ ਕਰੀਏ ਉਹ ਤਾਂ ਪਹਿਲਾਂ ਹੀ ਇਟਸ ਵੈਰੀ ਸਟ੍ਰਿਕਟ। ਆਈ ਵੁੱਡ ਸੇ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ ਅਗਰ ਤੁਸੀਂ OINP ਨੂੰ ਦੇਖੋਗੇ ਐਜ਼ ਅ ਪ੍ਰੋਗਰਾਮ ਇਟਸ ਨਾਟ ਫਲੈਕਸੀਬਲ ਐਟ ਆਲ। ਅੱਛਾ ਉਸ ਟਾਈਮ ਤੇ ਅੱਜ 2012 ਦੇ ਵਿੱਚ ਮੇਰੇ ਖਿਆਲ ਨਾਲ ਜਦੋਂ ਮੋਸਟ ਆਫ ਦ ਕਿਉਂਕਿ ਜਿਹੜਾ ਤੁਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਇਨਫਲਕਸ ਦੇਖੋਗੇ ਉਹ 2007 ਆਨਵਰਡਸ ਆਉਣੇ ਸ਼ੁਰੂ ਹੋਏ ਨੇ। ਜਿਹੜੀ ਮੇਜਰ ਆਪਾਂ ਚੇਂਜ ਦੇਖੀ 2015-16 ਆਨਵਰਡਸ ਦੇਖੀ ਪਰ 2012 I was a graduate as well so let me ਮੈਂ ਇਹ ਚੀਜ਼ ਜਿਹੜੀ ਐਗਜ਼ਾਮਪਲ ਕੋਟ ਕਰ ਰਹੀ ਹਾਂ this is from my personal experience as well। ਓਨਟਾਰੀਓ ਨੇ ਪਿਛਲੇ 12-14 ਸਾਲਾਂ ਦੇ ਵਿੱਚ ਆਪਣੇ ਜਿਹੜਾ OINP ਪ੍ਰੋਗਰਾਮ ਆ ਜਿਹੜੀ ਉਹਦੀ ਫਲੈਕਸੀਬਿਲਿਟੀ ਆ ਜਿਹੜੀ ਮੈਂ ਉਹਦੀ ਕਹਾਂ ਕਿ ਰਿਜਿਡਨੈਸ ਆ ਉਹਨੂੰ ਮੇਨਟੇਨ ਕੀਤਾ ਹੋਇਆ ਹੈ। ਉਹਨਾਂ ਦੀ ਮੇਨ ਰਿਕੁਆਇਰਮੈਂਟ ਇਹ ਹੈ ਕਿ GTA ਦੇ ਵਿੱਚ ਮਿਲੀਅਨ ਤੋਂ ਉੱਪਰ ਦੀ ਰੈਵਨਿਊ 5 ਫੁੱਲ ਟਾਈਮ ਕੈਨੇਡੀਅਨ ਸਿਟੀਜ਼ਨ ਰੈਜ਼ੀਡੈਂਟਸ ਐਂਡ ਮੋਸਟ ਜਦੋਂ ਇਹੀ ਫਿਲਟਰ ਲੱਗ ਜਾਂਦਾ ਆ ਤਾਂ ਮੋਸਟ ਆਫ ਦੀ ਜਿਹੜੇ employers are they're not even eligible under this particular criteria। outside of GTA ਵੀ ਜਿਹੜੀ ਰਿਕੁਆਇਰਮੈਂਟ ਹੈ at least 3 full time employees ਜਿਹੜੇ ਕੈਨੇਡੀਅਨ ਸਿਟੀਜ਼ਨ ਜਾਂ ਪਰਮਨੈਂਟ ਰੈਜ਼ੀਡੈਂਟ ਹੋਣੇ ਚਾਹੀਦੇ 500,000 ਦੀ ਗ੍ਰੋਸ ਤੇ ਉਹਦੇ ਵਿੱਚ ਮੋਸਟਲੀ ਜਿਹੜੇ ਸਮਾਲ ਬਿਜ਼ਨੈਸਿਸ ਆ ਉਹ ਤਾਂ ਇਸ ਜਦੋਂ ਇਸ ਫਿਲਟਰ ਦੇ ਵਿੱਚੋਂ ਗੱਲ ਕਰੀਏ ਤੇ ਦੇ ਆਰ ਆਊਟ ਆਫ ਦਿਸ ਮੋਸਟਲੀ ਐਲੀਜੀਬਲ ਨਹੀਂ ਹੁੰਦੇ ਦੇ ਆਰ ਇਨਐਲੀਜੀਬਲ। ਸੋ ਗਿਵਨ ਆਲ ਆਫ ਦਿਸ ਤੇ ਓਨਟਾਰੀਓ ਦੀ PNB ਇਜ਼ ਵੈਰੀ ਸਟ੍ਰਿਕਟ। ਉਸ ਤੋਂ ਇਲਾਵਾ ਜਿਹੜੇ ਹੁਣ ਕਰੰਟ ਟਾਰਗੇਟ ਆਪਾਂ ਦਿਖ ਰਹੇ ਹਾਂ ਜੋ ਆਲ ਪ੍ਰੋਗਰਾਮ ਡਰਾਜ਼ ਨੇ ਉਹ 500 to 575 ਤੱਕ ਵੇਰੀ ਕਰ ਰਿਹਾ। ਸੋ 500 to 570 ਤੱਕ ਅਗਰ ਤੁਸੀਂ ਗੱਲ ਕਰੋ ਕਿ ਪੁਆਇੰਟਸ ਨੂੰ ਇਹ ਇੱਕ ਪਰਟੀਕੂਲਰ ਕੈਂਡੀਡੇਟ ਵਾਸਤੇ ਇਹ ਟਾਰਗੇਟ ਨੂੰ ਮੀਟ ਕਰਨਾ ਇਜ਼ ਵੈਰੀ ਟਫ ਕਿਉਂਕਿ ਉਹਦਾ ਕੋਈ ਮਾਸਟਰਸ ਗ੍ਰੈਜੂਏਟ ਸਟਰੀਮ ਵੀ ਅਗਰ ਲਗਾਈਏ ਮਾਸਟਰਸ ਗ੍ਰੈਜੂਏਟ ਵੀ ਅਗਰ ਕੋਈ ਹੋਵੇ ਵਿਦ ਸਰਟਨ ਈਅਰਸ ਆਫ ਐਕਸਪੀਰੀਅੰਸ ਮੇ ਬੀ ਹੀ ਔਰ ਸ਼ੀ ਇਜ਼ ਐਲੀਜੀਬਲ। ਤਾਂ ਕਹਿਣ ਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਇਹ ਜਿਹੜੇ ਟਾਰਗੇਟਸ ਹੈਗੇ ਨੇ ਇਹ ਸਮਾਲ ਜਿਹੜੀਆਂ ਪ੍ਰੋਵਿੰਸਿਸ ਦੈਟ ਆਰ ਨਾਟ ਵੈਰੀ ਪਪੂਲਰ ਵਿਦ ਮੇਰੇ ਖਿਆਲ ਸਾਊਥ ਏਸ਼ੀਅਨ ਨੈਸ਼ਨੈਲਿਟੀ ਜਾਂ ਕੋਈ ਹੋਰ ਨੈਸ਼ਨੈਲਿਟੀ ਲੈਟ ਇਟ ਬੀ AIP ਐਟਲਾਂਟਿਕ ਪ੍ਰੋਵਿੰਸਿਸ ਹੋ ਗਈਆਂ ਫਿਰ ਉਸ ਤੋਂ ਬਾਅਦ ਸਸਕੈਚੁਅਨ ਹੋ ਗਈ ਵਿਨੀਪੈਗ ਮੈਨੀਟੋਬਾ। ਸੋ ਇਨ ਜਨਰਲ ਜੋ ਟਾਰਗੇਟ ਇਮੀਗ੍ਰੇਸ਼ਨ ਨੇ ਆਪਣੇ ਰੱਖੇ ਹੋਏ ਨੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਇਹ ਫੋਕਸ ਹੈਗਾ ਆ ਕਿ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮਸ ਨੂੰ ਇਨਹਾਂਸ ਕਰੀਏ ਪਰ ਇਨਹਾਂਸ ਇਨ ਦਾ ਵੇ ਕਿ ਅਗਰ ਉਹ ਬੂਸਟ ਕਰਨਾ ਵੀ ਚਾਹੁੰਦੇ ਨੇ ਤੇ ਉਹ BC ਓਨਟਾਰੀਓ ਦੀ ਗੱਲ ਨਹੀਂ ਕਰ ਰਹੇ ਕਿਉਂਕਿ BC ਐਂਡ ਓਨਟਾਰੀਓ ਇਜ਼ ਆਲਰੇਡੀ ਵੈਰੀ ਸਟ੍ਰਿਕਟ। ਪਹਿਲਾਂ ਵੀ ਜਿਹੜੀ ਤੁਸੀਂ ਅਗਰ ਦੇਖੋਗੇ ਕਿ ਇਮੀਗ੍ਰੇਸ਼ਨ ਥਰੂ ਹੋ ਰਹੀ ਹੈ ਫॉर ਐਨੀਬਡੀ ਹੂ ਹੈਜ਼ ਬੇਸਿਕ grade 12 from back home and 2 years of post secondary
ਉਹਨਾਂ ਵਾਸਤੇ ਓਨਟਾਰੀਓ ਜਾਂ BC ਦੇ ਵਿੱਚ ਆਪਣੇ ਪੁਆਇੰਟਸ ਪੂਰੇ ਕਰਨੇ ਨੀਅਰ ਟੂ ਇੰਪੋਸੀਬਲ ਆ। ਜਿਹੜੇ ਉਹਨਾਂ ਦੇ ਰੈਗੂਲਰ OINP ਜਾਂ BCPNP ਦੇ ਡਰਾਜ਼ ਆ, ਦੇ ਆਰ ਵੈਰੀ ਵੇ ਟੂ ਹਾਈ ਫॉर ਐਨੀ ਪੋਸਟ ਸੈਕੰਡਰੀ ਹੋਲਡਰ। ਉਹਨਾਂ ਨੂੰ ਤਾਂ ਫਿਰ ਮਤਲਬ ਕਿਤੇ ਨਾ ਕਿਤੇ PNP ਦੀ ਸਪੋਰਟ ਚਾਹੀਦੀ ਹੈ ਆਪਣੀ ਫਾਈਲ ਨੂੰ। they need that PNP support from the employer in order for them ਕਿ ਉਹ ਆਪਣੀ PR ਨੂੰ ਥਰੂ ਕਰਵਾ ਸਕਣ। ਸੋ ਗਿਵਨ ਆਲ ਆਫ ਦਿਸ, ਕਿਤੇ ਨਾ ਕਿਤੇ ਇਮੀਗ੍ਰੇਸ਼ਨ ਨੂੰ ਵੀ ਇਸ ਚੀਜ਼ ਦਾ ਖਿਆਲ ਹੈਗਾ। ਐਂਡ ਦੂਸਰੀ ਗੱਲ, ਜਿਹੜਾ ਹੁਣ ਓਨਟਾਰੀਓ ਦੀ ਵੀ ਅਗਰ ਮੈਂ ਗੱਲ ਕਰਾਂ ਤਾਂ ਮੇਨਲੀ ਜਿਹੜੇ RNIP ਪ੍ਰੋਗਰਾਮਸ ਨੇ, RNIP ਸਡਬਰੀ ਵਾਸਤੇ ਹੈਗੀ ਆ, ਥੰਡਰ ਬੇ, ਨਾਰਥ ਬੇ, ਐਂਡ ਦੇ ਆਰ ਨਾਟ ਡੈਂਸਲੀ ਪੋਪੂਲੇਟਡ। ਹੁਣ ਨਾਰਥ ਬੇ, ਥੰਡਰ ਬੇ ਜਾਂ ਸਡਬਰੀ ਇਹੋ ਜਿਹੇ ਸ਼ਹਿਰ ਨਹੀਂ ਆ ਜਿੱਥੇ ਤੁਹਾਨੂੰ ਮੈਕਸਿਮਮ ਪੋਪੂਲੇਸ਼ਨ ਮਿਲੇਗੀ। ਮੈਕਸਿਮਮ ਪੋਪੂਲੇਸ਼ਨ ਤਾਂ GTA ਹੋਲਡ ਕਰ ਰਹੀ ਹੈ। ਐਂਡ GTA ਦੇ ਵਿੱਚ ਜੋ ਉਹਨਾਂ ਦਾ ਕ੍ਰਾਈਟੇਰੀਆ ਆ ਅੰਡਰ OINP, even under express entry, it is very tight at the moment. That's all I can say. ਤੇ ਦੂਸਰੇ ਪਾਸੇ ਜਿਹੜਾ ਤੁਸੀਂ ਲਾਸਟ ਟਾਈਮ ਆਪਣੀ ਤੁਹਾਡੀ ਇੰਟਰਵਿਊ ਸਰਬਜੀਤ ਨੇ ਕੀਤੀ ਸੀਗੀ, ਉਹਦੇ ਵਿੱਚ ਤੁਸੀਂ ਗੱਲ ਕਰਦੇ ਸੀਗੇ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਦੀ, ਸੋ ਉਹ ਵੀ ਥੋੜਾ ਜਿਹਾ ਟਫਨੈਸ ਕ੍ਰੀਏਟ ਕਰੂਗਾ ਸਟੂਡੈਂਟਸ ਵਾਸਤੇ। जी जी बिल्कुल, डेफिनेटली, क्योंकि जो क्राइटेरिया इमिग्रेशन has changed, और या जो ਅਸੀਂ ਕੱਲ let me quote it from my yesterday's conversation. So एक ਸਾਡੇ senior RCIC, she was the part of the meeting as well, like the party. So she started practicing in 2018 ਤੇ ਜੇ ਪਾਰਟੀ ਇੱਕ ਵਾਰੀ ਅੱਖਰ ਹੋਰ ਯੂਜ਼ ਕੀਤਾ ਨਾ, ਤਾਂ ਮੈਂ ਤਾਂ ਧੱਕੇ ਨਾਲ ਪਾਰਟੀ ਕਰਵਾਉਣੀ ਕਿਤੇ ਨਾ ਕਿਤੇ। ਨਹੀਂ ਮੈਂ I'm all in। ਤੁਸੀਂ ਦੱਸੋ ਕਦੋਂ ਹੈ, how, when, where, ਤੁਸੀਂ venue decide ਕਰ ਲਓ। ਮੈਨੂੰ ਥੋੜੀ ਹੋ ਜਾਂਦੀ ਕਿ ਯਾਰ ਮੈਨੂੰ ਕਿਉਂ ਨਹੀਂ ਬੁਲਾਇਆ। ਐਕਚੁਅਲੀ ਅਨਫੋਰਚੂਨੇਟਲੀ ਜਿਵੇਂ ਹੁਣ ਤੁਹਾਡਾ ਰੀਅਲਟਰਸ ਦੀ ਲੌਬੀ ਹੈ, ਸਾਰੇ ਰੀਅਲਟਰ ਹੀ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਉਹ ਜਿਹੜੀ ਪ੍ਰੈਕਟਿਸਿੰਗ RCICs, ਪਰਟੀਕੁਲਰਲੀ ਉਹਨਾਂ ਨੇ ਤਾਂ R ਨੰਬਰ ਵੀ ਸਾਡੇ ਮੰਗੇ ਸੀ ਜਦੋਂ when we were even part of the event। So ਇਸ ਕਰਕੇ ਉਹ ਵਜ੍ਹਾ ਕਰਕੇ ਮੈਂ ਤੁਹਾਨੂੰ ਬੁਲਾਣੀ ਪਈ, ਨਹੀਂ ਤਾਂ ਮੈਂ ਪਹਿਲਾਂ ਤੁਹਾਨੂੰ ਜੀ ਸੋ I'm sorry, I lost track। ਤੇ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਸੌਰੀ ਮਿਸਟਰ ਪਾਲ ਤੁਹਾਨੂੰ ਕਿਸੇ RCIC ਨਾਲ ਗੱਲ, RCIC ਵਾਲੇ ਨਾਲ ਕਿਸੇ ਨਾਲ ਗੱਲ ਹੋਈ ਹੈ ਉਹਦੇ ਬਾਰੇ? ਜੀ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਜਿਹੜੀਆਂ IRCC ਦੀਆਂ ਅਪਡੇਟਸ ਨੇ, ਜਿੱਦਾਂ ਤੁਸੀਂ ਕਿਹਾ ਕਿ ਇੰਟਰਨੈਸ਼ਨਲ ਗ੍ਰੈਜੂਏਟਸ ਨੂੰ ਵੀ ਜਿਹੜਾ ਹੁਣ ਉਹਨਾਂ ਨੇ DLI ਦੇ ਲਈ ਇਨ ਪਰਟੀਕੁਲਰ ਉਹਨਾਂ ਨੇ ਕਿਹਾ ਵੀ ਓਕੇ ਜੀ, ਕ੍ਰਾਸ ਰੈਫਰ IRCC ਦੇ ਨਾਲ ਕਰਨਾ ਪਏਗਾ, ਬਿਕਾਜ਼ ਇਫ ਯੂ ਡੋਂਟ ਕ੍ਰਾਸ ਰੈਫਰ ਦ ਜਿਹੜੀ ਲੈਟਰ ਆਫ ਐਕਸੈਪਟੈਂਸ ਆ, ਤੇ ਉਹਨਾਂ ਨੂੰ ਕਿਸੇ ਵੀ ਪੁਆਇੰਟ ਤੇ ਇਨਐਲੀਜੀਬਲ ਕਹਿ ਸਕਦੇ ਨੇ, ਜੋ ਪੁਰਾਣੀ ਅਸੀਂ ਅਨਾਊਂਸਮੈਂਟ ਬਾਰੇ ਡਿਸਕਸ਼ਨ ਕੀਤੀ। ਸੋ IRCC ਦੀ ਇਸ ਵੇਲੇ ਹਰੇਕ ਵੀਕ ਇੱਕ ਨਵੀਂ ਅਪਡੇਟ ਆ ਰਹੀ ਹੈ। ਸੋ ਕਹਿਣ ਦਾ ਮਤਲਬ ਇਹੀ ਹੈਗਾ ਆ ਕਿ ਹੁਣ ਜੋ ਮੈਂ ਆਪਣੀ ਲੌਬੀ ਦੇ ਵਿੱਚ ਵੀ ਦੇਖਦੀ ਹਾਂ ਕਿ ਦਿਸ ਵਾਜ਼ ਨਾਟ ਦ ਕੇਸ ਬੈਕ ਇਨ 2018 ਦੇ ਵਿੱਚ ਜੋ ਲਾਅ ਸੀਗੇ ਉਹ ਇੰਨੇ ਜ਼ਿਆਦਾ, ਯੂ ਵੋਂਟ ਸੀ ਸਚ ਅ ਚੇਂਜ ਐਵਰੀ ਸਿੰਗਲ ਡੇ। ਹੁਣ ਜਿਹੜੇ ਇੰਨੇ ਚੇਂਜਸ ਆ ਰਹੇ ਨੇ ਉਹ ਇਸੇ ਕਰਕੇ ਆ ਰਹੇ ਨੇ ਕਿਉਂਕਿ ਇਨਫਲਕਸ ਬਹੁਤ ਜ਼ਿਆਦਾ ਹੈਗੀ ਹੈ। ਜੋ ਇਨਫਲਕਸ ਇੰਟਰਨੈਸ਼ਨਲ ਸਟੂਡੈਂਟਸ ਦੀ ਇਸ ਟਾਈਮ ਤੇ ਆ, ਕਰੀਬਨ ਅੱਜ ਤੋਂ 10 ਜਾਂ 12 ਸਾਲ ਪਹਿਲਾਂ ਇਹ ਇੰਨੀ ਇਨਫਲਕਸ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ ਹੋਏਗੀ ਆਫ ਕੋਰਸ। ਹੁਣ ਦੂਸਰੀ ਗੱਲ ਰਹੀ ਕਿ ਇੰਟਰਨੈਸ਼ਨਲ ਜਿਹੜੀ ਅਸੀਂ ਮੇਨ ਐਂਡ ਜਿਹੜੀ ਪੁਆਇੰਟ ਦੇ ਉੱਤੇ ਅਸੀਂ ਡਿਸਕਸ ਕਰ ਰਹੇ ਹਾਂ, ਉਹ ਡਿਸਕਸ਼ਨ ਦਾ ਪੁਆਇੰਟ ਇਹੀ ਹੈਗਾ ਕਿ DLIs ਦੇ ਨਾਲ ਸਾਨੂੰ ਕਿੰਨਾ ਫਰਕ ਪਏਗਾ। ਜੇ DLI ਨੰਬਰ ਨੂੰ ਚੈੱਕ ਕਰਦੇ ਨੇ, LOA ਇਸ ਨੂੰ ਦੀ ਐਕਸੈਪਟੈਂਸ ਰੇਟ ਤੋਂ ਲੈ ਕੇ ਐਵਰੀਥਿੰਗ ਵੁੱਡ ਬੀ ਕੰਸੀਡਰਡ, ਤੇ ਉਹਦੇ ਵਿੱਚ ਇਹ ਹੋਏਗਾ ਕਿ ਹੁਣ ਜੈਨੂਇਨ ਸਟੂਡੈਂਟਸ ਵੁੱਡ ਬੀ ਅ ਪਾਰਟ ਆਫ ਦ ਕੰਟਰੀ, ਬਟ ਕੋਈ ਵੀ somebody who was thinking okay there could be such setup, ਚਲੋ ਫੇਕ ਆਫਰ ਲੈਟਰ ਲਗਾ ਲਓ ਜਾਂ ਕੁਛ ਐਵੇਂ ਦਾ, that would not be complicit or may not be accommodated, ਕਿਉਂਕਿ ਜਿਹੜੀ ਇਹ ਲੂਪ ਆ ਉਹ ਕਿਤੇ ਨਾ ਕਿਤੇ that is been disclosed and that has been in front of the Canadian government ਕਿ ਇਹ ਜੀ ਇਸ ਲੂਪ ਦੇ ਨਾਲ ਪਲੇ ਕਰਨ ਦੀ ਟਰਾਈ ਕਰ ਰਹੇ ਸੀ। ਉਹ ਸਮਝਦੇ ਆ ਕਿ ਕੀ ਹੋਇਆ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਬੇਸਿਕਲੀ ਗਵਰਨਮੈਂਟ ਨੂੰ ਅੰਡਰਸਟੈਂਡ ਹੋ ਰਿਹਾ ਸਾਰੀ ਗੱਲ। Definitely. So keeping all of keeping all of this in mind, I would say ਕਿ maybe ਇਹ ਟਾਰਗੇਟਸ ਨੂੰ ਅਚੀਵ ਕਰਨ ਵਾਸਤੇ ਇਸ ਟਾਈਮ ਦੇ ਉੱਤੇ ਉਹਨਾਂ ਨੇ ਕੁਝ ਹੋਰ ਵੀ ਚੀਜ਼ਾਂ ਪਲਾਨ ਕੀਤਾ ਹੋਏਗਾ। ਮੇਬੀ ਰਿਫਿਊਜੀਜ਼ ਦੀ ਇਨਫਲਕਸ ਤਾਂ ਆਪਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਇਟਸ ਨੀਅਰਲੀ ਮਤਲਬ ਡਬਲ। Syrian refugees ਹੋਣ, ਚਾਹੇ people from Ukraine ਜਾਂ from other nationalities as well, but
ਇੰਟਰਨੈਸ਼ਨਲ ਸਟੂਡੈਂਟ ਵਾਸਤੇ ਤਾਂ ਇਹ ਜਿਹੜੀ ਇਸ ਟਾਈਮ ਦੇ ਉੱਤੇ ਕਰੰਟ ਮਾਰਕੀਟ ਦੇ ਹਿਸਾਬ ਨਾਲ ਦੇ ਹੈਵ ਟੂ ਮੀਟ ਐਵਰੀ ਪਰਟੀਕੂਲਰ ਸਿਨੈਰੀਓ। ਹਰੇਕ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ ਉਹਨੂੰ ਵਨ ਬਾਏ ਵਨ ਮੀਟ ਕਰਨਾ ਪਏਗਾ, ਚਾਹੇ ਉਹ ਲੈਂਗੁਏਜ ਦੀ ਰਿਕੁਆਇਰਮੈਂਟ ਹੋਵੇ, ਚਾਹੇ ਜੈਨੂਇਨ ਆਫਰ ਲੈਟਰ ਆਫ ਐਕਸੈਪਟੈਂਸ ਦੀ ਗੱਲ ਕਰੀਏ, Yeah. ਚਾਹੇ ਫੰਡਸ ਦੀ ਰਿਕੁਆਇਰਮੈਂਟ ਦੀ ਗੱਲ ਹੋਵੇ, ਤੇ ਚਾਹੇ ਫਿਰ ਉਹਨਾਂ ਦੀ ਐਜੂਕੇਸ਼ਨ ਦੀ ਰੈਲੇਵੈਂਸੀ ਦੀ ਗੱਲ ਹੋਈ ਹੈ। ਸੋ ਕਾਫੀ 4-5 ਫੈਕਟਰਸ ਜਿਹੜੇ ਨੇ ਉਹ ਉਹਨਾਂ ਵਾਸਤੇ ਕੰਸੀਡਰ ਹੋਣਗੇ, ਔਰ ਸਪੈਸ਼ਲੀ ਜਿਹੜੇ ਜਿਵੇਂ ਮੈਂ ਪਿਛਲੀਆਂ ਵੀ ਕਾਫੀ ਵੀਡੀਓਜ਼ 'ਚ ਡਿਸਕਸ ਕੀਤਾ ਕਿ ਆਪਰੇਸ਼ਨਸ ਮੈਨੂਅਲ ਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਨੂੰ ਪਾਰਟਿਕੂਲਰਲੀ ਆਫਿਸਰਸ ਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਤੁਸੀਂ ਇਹ ਪਾਰਟਿਕੂਲਰ ਪੁਆਇੰਟਸ ਨੂੰ, ਕੀ ਪੁਆਇੰਟਸ ਨੂੰ ਕੰਸੀਡਰ ਕਰਨਾ ਹੈ ਵੈਨ ਯੂ ਆਰ ਅਸੈਸਿੰਗ ਦੀ ਐਪਲੀਕੇਸ਼ਨ। ਵੈਲ ਦੈਟਸ ਦ ਵੇ ਇਟ ਹੈਜ਼ ਟੂ ਬੀ ਬੇਸਿਕਲੀ, ਕਿਉਂਕਿ ਜਿਹੜੀ ਸਾਨੂੰ ਪ੍ਰੋਬਲਮ, ਜੀ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਪ੍ਰੋਬਲਮ ਆਈ ਸੀ ਸਟੂਡੈਂਟਸ ਨੂੰ, ਤਕਰੀਬਨ ਐਵਰੀਬody ਵਾਜ਼ ਲੌਬਿੰਗ ਫॉर देयर ਵੈਲ ਬੀਇੰਗ। ਸੋ ਅੱਜ ਕੱਲ੍ਹ ਡੈਫੀਨੇਟਲੀ। ਅਸੀਂ ਇਹ ਬੜੀਆਂ ਦੇਖ ਰਹੇ ਹਾਂ ਕਿ ਰਿਵਰਸ ਮਾਈਗ੍ਰੇਸ਼ਨ ਦੇ ਬਾਰੇ ਬੜਾ ਲੋਕਾਂ ਨੇ ਰੌਲਾ ਪਾਇਆ, ਪਹਿਲਾਂ ਸੁਣਿਆ ਨਹੀਂ ਸੀ ਕਦੇ। ਹੁਣ ਤੇ ਰੋਜ਼ ਹੀ ਕੋਈ ਨਾ ਕੋਈ ਵੀਡੀਓ ਦੇਖ ਲਈਦੀ ਹੈ ਕਿ ਪਤਾ ਨਹੀਂ ਕਿੰਨੇ % ਜਿਹੜੀ ਹੈ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ। ਇਹ ਤੁਹਾਨੂੰ ਨਹੀਂ ਲੱਗਦਾ ਕਿ ਲੋਕੀ ਹੁਣ ਰੋਂਗ ਟਾਈਮ ਤੇ ਕੈਨੇਡਾ 'ਚ ਆ ਰਹੇ ਕਿਉਂਕਿ ਆਲਰੇਡੀ ਵੀ ਆਰ ਇਨ ਰਿਸੈਸ਼ਨ? Right and wrong to it, Mr. Paul Cheema ji. To ਅੱਛਾ be honest, if you ask my opinion, ਜੀ ਜੀ ਕਿਉਂਕਿ ਰਿਵਰਸ ਮਾਈਗ੍ਰੇਸ਼ਨ ਦਾ ਕਨਸੈਪਟ ਉਹਦੇ ਵਾਸਤੇ ਆ ਜਿਹਦੇ ਕੋਲ ਇੰਡੀਆ ਦੇ ਵਿੱਚ ਕਾਫੀ ਸਟਰੋਂਗ ਬੈਕਅਪ ਆ, ਜਿਹਦੇ ਕੋਲ ਇੰਡੀਆ ਦੇ ਵਿੱਚ ਹੀ ਇੱਕ ਜੈਨੂਇਨਲੀ ਕੋਈ ਫੇਅਰ ਐਂਡ ਸਕੁਆਇਰ ਮੀਨਸ ਹੈ ਨਹੀਂਗੇ ਆਪਣੇ ਆਪ ਨੂੰ ਸਪੋਰਟ ਕਰਨ ਲਈ, ਉਹ ਰਿਵਰਸ ਮਾਈਗ੍ਰੇਟ ਹੋ ਕੇ ਇੱਥੇ ਨਾਲੋਂ ਵੀ ਬੱਤਰ ਹਾਲਤ ਦੇ ਵਿੱਚ ਉਹਨੂੰ ਸਰਵਾਈਵ ਕਰਨਾ ਪਏਗਾ। ਮੈਂ ਤੇ ਸੋ ਆਪ ਇਹਦੇ ਸੋਚਦਾ ਕਿ ਰਿਵਰਸ ਵੀ ਇੰਨੇ ਮਾਈਗ੍ਰੇਟ ਪੈਸੇ ਲੈ ਕੇ ਆਏ ਆ ਇੱਥੇ, ਲਾ ਕੇ ਆਏ ਆ, ਤੇ ਵਾਪਸ ਜਾ ਕੇ ਕਿੱਦਾਂ ਟਿਕ ਜਾਣਗੇ ਉੱਥੇ? reverse migration is meant for people who have huge backup। ਜੇ ਕੋਈ ਆਮ ਇਨਸਾਨ ਨੂੰ ਪੁੱਛੇ ਕਿ ਤੁਸੀਂ ਇੱਕ ਇੰਡੀਆ ਕੈਨੇਡਾ ਦੀ ਟਿਕਟ ਖਰਚ ਕੇ ਹੁਣ ਵਾਪਸ ਚਲੇ ਜਾਓ, ਉਹ ਕਹਿੰਦੇ ਕਿ ਪਹਿਲਾਂ ਇਹ ਕਮਾ ਲਈਏ ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ ਕਰਾਂਗੇ। ਹਾਂ, ਫਿਰ ਉਹ So ਸਾਈਕਲ ਇੱਕ ਵਾਰੀ ਸ਼ੁਰੂ ਹੋ ਗਿਆ then you can never go back। there is actually no going back, but ਮੈਂ ਕਿਸੇ ਨੂੰ I'm so sorry, ਮੈਂ ਕਿਸੇ ਨੂੰ discourage ਨਹੀਂ ਕਰਾਂਗੀ ਇਸ ਚੀਜ਼ ਨੂੰ ਲੈ ਕੇ ਕਿ ਜੀ ਤੁਸੀਂ ਅਗਰ if you have plans to reverse migrate ਤਾਂ definitely we can keeping that in mind, ਤੁਸੀਂ ਇਹ ਸੋਚ ਕੇ ਚੱਲੋ ਕਿ ਅੱਗੇ ਜਾ ਕੇ ਫਿਊਚਰ ਦੇ ਵਿੱਚ ਤੁਹਾਡੇ ਕੀ ਪਲਾਨਸ ਹੈਗੇ ਨੇ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਰਿਵਰਸ ਮਾਈਗ੍ਰੇਸ਼ਨ ਦੇ ਵਿੱਚ ਜਿੰਨੇ ਮੈਂ ਅਕਸਰ ਮੈਂ ਇਹ ਚੀਜ਼ ਕਹਿੰਦੀ ਹੁੰਦੀ ਹਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ, ਜਦੋਂ ਤੁਸੀਂ ਇੱਥੇ $2,000 ਬਣਾ ਰਹੇ ਹੋ, even working at Tim Hortons, you are making closer to 120,000 INR, if I'm not wrong, given the current conversion, right? ਤੇ ਜੇ ਹੁਣ ਤੁਸੀਂ ਉੱਥੇ ਇੱਕ ਹਾਈਲੀ ਪੇਡ ਜੌਬ ਦੀ ਗੱਲ ਕਰੋਗੇ, ਹਾਈਲੀ ਪੇਡ ਜੌਬਸ ਵੀ ਉੱਥੇ ਬਹੁਤ ਅੱਛੀ ਕੁਆਲੀਫਿਕੇਸ਼ਨ ਦੇ ਨਾਲ ਮਿਲਣਗੀਆਂ। +2 ਤੋਂ ਬਾਅਦ ਮੇਰੇ ਖਿਆਲ 2 ਸਾਲ ਦੀ ਪੜ੍ਹਾਈ ਕਰਕੇ ਇੰਡੀਆ ਦੇ ਵਿੱਚ ਵੀ ਤੁਹਾਡਾ ਕੋਈ ਫਿਊਚਰ ਇੰਨਾ ਸਟਰੋਂਗ ਹੈ ਨਹੀਂ, ਜੋ ਐਜ਼ ਪਰ ਮਾਈ ਅੰਡਰਸਟੈਂਡਿੰਗ ਔਰ ਐਜ਼ ਪਰ ਵਟ ਆਈ ਹੈਵ ਸੀਨ ਇਨ ਦ ਮਾਰਕੀਟ। ਜੀ ਤੇ ਉਹ ਤਾਂ ਫਿਰ ਉਹੀ ਗੱਲ ਹੈ ਕਿ ਜਿਹਦੇ ਲਈ ਜਿੱਥੇ ਜੋ ਬੈਸਟ ਹੋ ਗਿਆ ਉਹਦੇ ਲਈ ਉਹੀ ਗੁੱਡ ਹੈ। ਸੋ ਜੇ ਕਿਸੇ ਨੂੰ ਇਹ ਚੀਜ਼ਾਂ ਸੂਟੇਬਲ ਨਹੀਂ ਲੱਗ ਰਹੀਆਂ ਕਿਉਂਕਿ ਯੂ ਨੋ ਵਟ ਵੀ ਹੈਵ ਟੂ ਸਟਰਗਲ, ਹੁਣ ਕਈਆਂ ਤੋਂ ਮੈਂ ਸੁਣਦੀ ਹਾਂ ਉਹ ਕਹਿੰਦੇ ਜੀ ਰਿਵਰਸ ਮਾਈਗ੍ਰੇਸ਼ਨ ਅਸੀਂ ਇਸ ਕਰਕੇ ਕਰਨਾ ਚਾਹੁੰਦੇ ਹਾਂ ਬਿਕਾਜ਼ ਇੱਥੇ ਹਰ ਕੰਮ ਹੱਥ ਹੀ ਕਰਨਾ ਪੈ ਰਿਹਾ, ਯੂ ਨੋ ਸਵੀਪ ਮੌਪ ਐਵਰੀਥਿੰਗ, ਐਂਡ they're qualified professionals, like people who were working for good companies back home, and they're like and ਕਿਸੇ ਨੂੰ ਹੋਮ ਸਿਕਨੈਸ ਫੀਲ ਹੋ ਰਹੀ ਹੈ, but those are the people who have, you know, skills in their hand। ਉਹਨਾਂ ਕੋਲ ਇਦਾਂ ਦੇ ਸਕਿੱਲ ਹੈਗੇ ਨੇ ਕਿ ਉਹ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾਣਗੇ, they can do very well in their lives। ਹੁਣ ਕੋਈ ਇੰਡੀਆ ਤੋਂ +2 ਤੋਂ ਬਾਅਦ ਇੱਥੇ 2 ਸਾਲ ਦੀ ਪੜ੍ਹਾਈ ਕਰਕੇ ਅਗਰ ਇਹ ਸੋਚੇਗਾ ਕਿ ਓਕੇ ਅਸੀਂ ਰਿਵਰਸ ਮਾਈਗ੍ਰੇਟ ਕਰਨਾ ਐਂਡ ਵੀ ਵਿਲ ਡੂ ਵੰਡਰਸ ਇਨ ਦ ਵਰਲਡ, ਗੁੱਡ ਲੱਕ, ਬਟ ਸਕਿੱਲਸ ਇਨਹੈਂਸ ਤੁਹਾਨੂੰ ਫਿਰ ਉੱਥੇ ਵੀ ਕਰਨੇ ਪੈਣਗੇ। ਮੈਨੂੰ ਇਦਾਂ ਲੱਗਦਾ ਹੈ ਕਿ ਕੁਝ ਕੁ ਹੈਗੇ ਆ ਬੰਦੇ ਜਿਹੜੇ ਕਿ ਫਜ਼ੂਲ 'ਚ ਇਹ ਨੈਗੇਟਿਵਿਟੀ ਨੂੰ ਫੈਲਾਉਣ 'ਚ ਲੱਗੇ ਹੋਏ ਆ। ਉਹ ਇੱਕ ਬੰਦਾ ਜਾਂਦਾ ਕਿਉਂਕਿ ਅਸੀਂ ਨੈਗੇਟਿਵਿਟੀ ਨੂੰ ਇੰਨਾ ਪਸੰਦ ਕਰਦੇ ਹਾਂ, ਉਹ ਵੀਡੀਓ ਜਿਹੜੀ ਆ ਉਹ ਆਟੋਮੈਟਿਕਲੀ ਜਿਹੜੀ ਆ ਉਹ ਵਾਇਰਲ ਹੋਣੀ ਸ਼ੁਰੂ ਹੋ ਜਾਂਦੀ। ਉਹ ਹੁੰਦੇ 2-4 ਹੀ ਨੇ, ਪਰ ਉਹ ਲੱਗਦਾ ਹੈ ਕਿ ਪਤਾ ਨਹੀਂ ਹਰ ਦੂਜਾ ਬੰਦਾ ਜਿਹੜਾ ਨਾ ਵਾਪਸ ਜਾ ਰਿਹਾ। ਮੈਂ ਹੁਣ ਸੋਚਦਾ ਕਿ ਸਵੇਰੇ ਪੀਅਰਸਨ ਤੇ ਜਾ ਕੇ ਬਹਿ ਜਾਵਾਂ, ਦੇਖਾਂ ਕਿੰਨੇ ਲੋਕੀ ਰਿਵਰਸ ਮਾਈਗ੍ਰੇਟ ਕਰ ਰਹੇ ਤੇ ਕਿੰਨੇ ਅੰਦਰ ਨੂੰ ਆ ਰਹੇ। ਮਿਸਟਰ ਪੌਲ ਚੀਮਾ, ਅੱਜ ਦਾ ਟ੍ਰੈਂਡ ਹੈਗਾ ਸੋਸ਼ਲ ਮੀਡੀਆ ਦਾ, ਤੇ ਸੋਸ਼ਲ ਮੀਡੀਆ ਹਮੇਸ਼ਾ ਨੈਗੇਟਿਵਿਟੀ ਨੂੰ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿ ਰਹੀ ਕਿ ਐਵਰੀ ਬੜੀ ਔਰ ਹੈਜ਼ ਡਨ ਦੈਟ, ਬਟ ਮੋਸਟ ਆਫ ਦ ਟਿਕਟੋਕਰਸ ਜਾਂ ਮੈਂ ਜੋ ਵੀ ਦੇਖ ਰਹੀ ਹਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ, ਉਹ ਕਿਤੇ ਨਾ ਕਿਤੇ ਕੁਛ ਇਹੋ ਜਿਹਾ ਕੰਟੈਂਟ ਮਾਰਕੀਟ 'ਚ ਲਿਆਉਣ ਦੀ ਕੋਸ਼ਿਸ਼ ਕਰਨਗੇ ਕਿ ਜਿਹਦੇ ਨਾਲ ਉਹਨਾਂ ਨੂੰ ਜਾਂ ਉਹਨਾਂ ਦੇ ਵਿਊਅਰਸ ਵਧਣ ਜਾਂ ਉਹਨਾਂ ਦੀਆਂ ਲਾਈਕਸ ਐਂਡ
ਯੈਸ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਐਜ ਮਿਲੇ। ਸੋ ਉਹ ਐਜ ਲੈਣ ਲਈ ਕੋਈ ਵੀ ਕੰਟੈਂਟ ਤਿਆਰ ਕਰ ਦਿਓ। ਤੁਸੀਂ ਕਹਿ ਦਿਓ ਕੱਲ ਨੂੰ ਸੁਨਾਮੀ ਆਉਣੀ ਹੈ, ਇੱਕ ਐਗਜ਼ਾਮਪਲ ਹੈ, ਆਮ ਜਸਟ ਕੋਡਿੰਗ ਐਨ ਐਗਜ਼ਾਮਪਲ, ਯਾ ਤੇ ਆਬਵੀਅਸ ਆ ਵੀਡੀਓ ਜ਼ਿਆਦਾ ਵਾਇਰਲ ਹੋਏਗੀ ਕਿਉਂਕਿ ਉਹ ਬੇਸਲੈਸ ਆ, ਗਰਾਊਂਡਲੈਸ ਹੈ। ਹੁਣ ਬਿਲਕੁਲ ਸਹੀ ਗੱਲ ਹੈ। ਬਹੁਤੇ ਮੇਰੇ ਵਰਗੇ ਜਿਹੜੇ ਫੇਸਬੁੱਕ ਵਿਦ ਕੀ ਕਹਿੰਦੇ ਹੁੰਦੇ ਵਿਗਿਆਨੀ, ਆਈ ਡੋਨਟ ਨੋ ਵਾਟਸ ਦ ਪਾਰਟਿਕੂਲਰ ਵਰਡ, ਐਂਡ ਐਨੀਬਡੀ who believe in social media university would start discussing about it, ਔਰ ਡਿਸਕਸ਼ਨ ਤੋਂ ਹੀ ਤੁਹਾਨੂੰ ਹਵਾ ਮਿਲ ਜਾਣੀ ਹੈ ਕਿ ਦੇਖੋ ਸੋ ਐਂਡ ਸੋ ਟਿਕਟੋਕਰ ਜਾਂ ਇਨਫਲੂਐਂਸਰ ਨੇ ਐਵੇਂ ਕਿਹਾ। ਹੁਣ ਦੋ ਮੇਰੇ ਵਰਗੇ ਉਹਨੂੰ ਗਾਲਾਂ ਵੀ ਕੱਢਣਗੇ, ਦੋ ਉਹਨੂੰ ਚੰਗਾ ਵੀ ਕਹਿਣਗੇ। ਬਸ ਏਦਾਂ ਕਰਦੇ ਕਰਾਉਂਦੇ ਜੀ ਤੁਹਾਨੂੰ ਅੱਛਾ ਤੁਹਾਨੂੰ ਵਿਊਜ਼ ਮਿਲ ਮੈਨੂੰ ਗਏ। ਲੱਗਦਾ ਉਹੀ ਗੱਲ ਹੈ, ਕੋਈ ਐਡੀ ਰਿਵਰਸ ਮਾਈਗ੍ਰੇਸ਼ਨ ਹੋ ਨਹੀਂ ਰਹੀ ਜਿੰਨੀ ਕਿ ਸਾਨੂੰ ਲੱਗਦੀ ਹੈ ਇੱਕ ਦੋ ਖਬਰਾਂ ਸੁਣ ਕੇ, ਕਿਉਂਕਿ ਮੀਡੀਆ ਜਿਹੜਾ ਨਾ ਨੈਗੇਟਿਵ ਨਿਊਜ਼ 'ਤੇ ਜ਼ਿਆਦਾ ਸਟਰੋਂਗ ਚੱਲਦਾ। ਤੁਸੀਂ ਸਵੇਰੇ ਟੀਵੀ ਲਾ ਕੇ ਖਬਰਾਂ ਸੁਣਨ ਲੱਗ ਜਾਓ, ਤੁਹਾਨੂੰ ਪਤਾ ਲੱਗੂਗਾ ਫਲਾਣੇ ਤਾਂ ਐਕਸੀਡੈਂਟ ਹੋ ਗਿਆ, ਉਹਨੂੰ ਸ਼ੂਟ ਕਰਤਾ। ਕੋਈ ਚੱਜ ਦੀ ਖਬਰ ਹੁੰਦੀ ਨਹੀਂ ਉੱਥੇ ਕਿਸੇ ਨਿਊਜ਼ ਚੈਨਲ ਦੇ ਉੱਤੇ। ਬਟ ਦਿਸ ਇਜ਼ ਵੇਅਰ ਵੀ ਆਲ ਬੇਸਿਕਲੀ ਗੈਟ ਸਟਕ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆਪਣਾ ਗੁਰਲੀਨ ਜੀ। ਅਤੇ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੀ ਪਿੱਛੇ ਜੇ ਮੇਰੇ ਕਿਸੇ ਰੈਫਰਨ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਤੁਹਾਡੀ ਬਹੁਤ ਤਾਰੀਫ ਕੀਤੀ ਹੈ। Thank you so much, and let me ਮੈਨੂੰ ਵੀ ਕੋਈ LinkedIn ਦਾ ਮੈਸੇਜ ਆਇਆ, and particularly I was so surprised. So ਮੈਨੂੰ ਇੱਕ ਮੈਸੇਜ ਆਇਆ, and because when you get a request usually ਕੋਈ ਮੈਸੇਜ, ਕਈ ਵਾਰੀ personal messages ਵੀ ਭੇਜ ਦਿੰਦੇ ਨੇ। So don't want to specify a name, and he was like, thank you so much for sharing your views on PC24 RETV, and I was ਕਿਆ like, ਬਾਤ ਹੈ, ਦੈਟ ਇਜ਼ ਫਿਨੋਮੀਨਲ ਜੀ। ਉਹ ਤਾਂ ਮੈਂ ਕਿਹਾ ਵੱਟ ਨਿਕਲ ਗਏ। ਸਰਬਜੀਤ ਗੁਰਲੀਨ ਜੀ ਲੱਗਦਾ ਫਰੀਜ਼ ਹੋ ਗਏ ਆ ਗੱਲ ਕਰਕੇ, ਕਿਸੇ ਨੂੰ ਸਾਡੀ ਗੱਲ ਪਸੰਦ ਨਹੀਂ ਆਈ। ਗੁਰਲੀਨ ਜੀ ਤੁਸੀਂ ਹਲੇ ਇੱਥੇ ਹੋਗੇ, ਚਲੇ ਗਏ? ਲੁਕਸ ਲਾਈਕ ਹਰ ਕੈਮਰਾ ਫਰੋਜ਼। ਤੋ ਬੜੀ ਖੁਸ਼ੀ ਦੀ ਗੱਲ ਹੈ ਗੁਰਲੀਨ ਜੀ, ਇਫ ਦੈਟ ਹੈਪਨ ਵੀ ਆਰ ਸਟਿਲ ਵੇਟਿੰਗ ਫॉर ਯੂਰ ਵੀਡੀਓ ਟੂ ਮੂਵ। ਮੈਨੂੰ ਲੱਗਦਾ ਕਿ ਤੁਸੀਂ ਡਿਸਕਨੈਕਟ ਹੋ ਗਏ ਜੀ, ਬਿਲਕੁਲ ਤੁਹਾਡੀ ਜਿਹੜੀ ਲਾਈਨ ਡਿਸਕਨੈਕਟ ਹੋ ਗਈ। ਸਾਡਾ ਇਸ ਵਕਤ ਜਿਹੜਾ ਟਾਈਮ ਵੀ ਜਿਹੜਾ ਤਕਰੀਬਨ ਪੂਰਾ ਹੋ ਗਿਆ। ਅਸੀਂ ਤੁਹਾਡੇ ਤੋਂ ਆਗਿਆ ਲੈਣੀ ਚਾਹਾਂਗੇ। ਜਾਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਜਿਹੜੇ ਦਰਸ਼ਕ ਹੈਗੇ ਆ ਜਿਨ੍ਹਾਂ ਦੇ ਘਰ ਕੋਈ ਇਸ ਵਕਤ ਕੋਈ ਟ੍ਰੈਜਡੀ ਹੋਈ ਹੈ, ਪਰਿਵਾਰ ਦਾ ਕੋਈ ਜੀਅ ਵਿਛੜ ਗਿਆ, ਅਸੀਂ ਉਹਨਾਂ ਸਾਰਿਆਂ ਦੇ ਨਾਲ ਆਪਣੀ ਹਮਦਰਦੀ ਜ਼ਾਹਰ ਕਰਦੇ ਹਾਂ ਜੀ। ਅਸੀਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਤੁਹਾਨੂੰ ਸਬਰ ਦੇਵੇ ਕਿ ਤੁਸੀਂ ਇਸ ਸਦਮੇ 'ਚੋਂ ਬਾਹਰ ਨਿਕਲੋ। ਗੁਰਲੀਨ ਜੀ ਵਾਪਸ ਆ ਗਏ, ਅਸੀਂ ਇੱਕ ਸਕਿੰਟ ਗੁਰਲੀਨ ਜੀ ਫਿਰ ਲੈ ਕੇ ਆਉਂਦੇ ਹਾਂ। ਸਾਡੀ ਤਾਰੀਫ ਕਰ ਰਹੇ ਸੀ ਤੇ ਤਾਰੀਫ ਸਾਨੂੰ ਬੜੀ ਚੰਗੀ ਲੱਗਦੀ ਹੈ। for some reason there is some connection error, I had to rejoin, but yeah, anyways, I Mr. saw Paul that Cheema ji, so there was a good news. ਜੀ। Sorry, I was just sharing somebody's comment on LinkedIn, and thank you so much viewers, ਤੁਸੀਂ ਮੇਰੀ ਦਿੱਤੀ ਹੋਈ maybe this information is just generic, but ਫਿਰ ਵੀ ਤੁਸੀਂ PC24 RETV ਦੇ through, ਕਿਉਂਕਿ ਇਹ ਸਾਰੇ ਚੈਨਲ ਦੇ ਥਰੂ ਹੀ ਤੁਸੀਂ ਇਹ ਯੂ ਆਰ ਏਬਲ ਟੂ ਵਿਊ ਐਂਡ get the info. I would personally like to thank you, Mr. Paul Cheema, the whole team, and thank you so much, audience, for giving weightage to my opinion. Thank you so much. ਦੈਟਸ ਫੈਂਟਾਸਟਿਕ। ਤੁਸੀਂ ਵਾਕਈ ਬਹੁਤ ਚੰਗਾ ਬੋਲਦੇ ਹੋ, ਤੁਹਾਡੀ ਥਾਟ ਪ੍ਰੋਸੈਸ ਬੜੀ ਕਲੀਅਰ ਹੈ। ਸਾਨੂੰ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬਟ ਕੀ ਕਰੀਏ, ਸਾਡੇ ਕੋਲ ਟਾਈਮ ਇੰਨਾ ਕੁ ਹੈ। ਮੈਂ ਤਾਂ ਚਾਹਾਂਗੇ ਸਾਡਾ ਪ੍ਰੋਗਰਾਮ ਲਗਾਤਾਰ ਚੱਲਦਾ ਰਹੇ, ਤੁਹਾਨੂੰ ਅਸੀਂ ਇੱਥੋਂ ਉੱਠ ਨਾ ਦੇਈਏ। ਤੋ ਆਗਿਆ ਲੈਣੀ ਚਾਹਾਂਗੇ ਗੁਰਲੀਨ ਜੀ, ਬਹੁਤ ਬਹੁਤ ਸ਼ੁਕਰੀਆ। ਗੁਰਲੀਨ ਜੀ ਨੂੰ ਕਾਲ ਕਰ ਲਿਓ 647 465 8894 6474658894 fourwayimmigration.com। Thank you ਜੀ, good day to you। Thank you so much, Mr. Paul Cheema ji. Thank you. ਤੋ ਸਾਨੂੰ ਇੱਕਦਮ ਆਪਣੀ ਥਾਟ ਰੋਕਣੀ ਪਈ। ਅਸੀਂ ਫਿਰ ਵਾਪਸ ਇਹ ਥਾਟ 'ਤੇ ਆਵਾਂਗੇ ਜੀ ਕਿ ਜਿਹਨਾਂ ਪਰਿਵਾਰਾਂ ਦੇ ਵਿੱਚ ਅੱਜ ਕੋਈ ਦੁਰਘਟਨਾ ਹੋਈ ਹੈ ਜਾਂ ਕੋਈ ਪਰਿਵਾਰ ਦਾ ਜੀਅ ਉਹਨਾਂ ਨੂੰ ਛੱਡ ਕੇ ਉਸ ਅਕਾਲ ਪੁਰਖ ਦੀ ਜਰਨੀ ਲੱਗ ਗਿਆ, ਅਸੀਂ ਉਹਨਾਂ ਨਾਲ ਆਪਣੀਆਂ ਕੰਡੋਲੈਂਸਿਸ ਸ਼ੇਅਰ ਕਰਦੇ ਹਾਂ। ਤੁਹਾਡੇ ਦੁੱਖ 'ਚ ਪੂਰੇ ਸ਼ਰੀਕ ਹਾਂ ਜੀ। ਅਸੀਂ ਅਰਦਾਸ ਕਰਾਂਗੇ ਕਿ ਪਰਮਾਤਮਾ ਵਿਛੜੀ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ ਤੇ ਤੁਹਾਨੂੰ ਇਸ ਦੁੱਖ ਦੀ ਘੜੀ 'ਚੋਂ ਹੌਸਲਾ ਦੇ ਕੇ ਬਾਹਰ ਕੱਢੇ। ਅਸੀਂ ਕੱਲ੍ਹ ਤੁਹਾਨੂੰ ਫਿਰ ਮਿਲਾਂਗੇ। ਕੱਲ੍ਹ ਸ਼ਾਇਦ ਨਹੀਂ ਮਿਲਾਂਗੇ, ਇੱਕ ਦਿਨ ਛੱਡ ਕੇ ਮਿਲਾਂਗੇ, ਪਰ ਸਾਡਾ ਪ੍ਰੋਗਰਾਮ ਤੁਸੀਂ ਦੇਖਦੇ ਰਹੋ। ਇਹ ਐਪੀਸੋਡ ਬਾਰ-ਬਾਰ ਤੁਹਾਡੇ ਅੱਗੇ ਫਲੈਸ਼ ਹੁੰਦੇ ਰਹਿਣੇ। ਤੁਹਾਡਾ ਪਿਆਰ ਸਾਨੂੰ ਇੱਦਾਂ ਮਿਲਦਾ ਰਿਹਾ ਤੇ ਅਸੀਂ ਜ਼ਰੂਰ ਬਹੁਤ ਤਰੱਕੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।